नाज़रीन, हमारे साथ बाबर मौजूद है जिसने अपने दोस्त ख्वाजा सरार अरसलान को बेदर्दी से कत्ल करने के बाद उस आग लगाने के बाद ये ड्रामा रचाया कि शॉर्ट सर्किट के बाइस आग लगी और उसमें अरसलान जो है वो जद में आ गया। लेकिन इसने ये कत्ल की वारदात की, इसी की जुबानी जानते हैं कि असल में माजरा हुआ क्या और किस तरह से ये कत्ल की वारदात करने पर मजबूर हो गया। बाबर की करना है सर, पहले सिलाई का काम कर रहा था, फिर बर्गर लाने लग गया, यानी कि सिलाई का काम लॉकडाउन की वजह से दुकान बंद करती मैं छाती फिर का। अच्छा, पहले सिलाई का काम कर रहा थी, किथे सिलाई का काम कर रहा उठे यानी कि कराने लगा, जिथे रहंदा सी ना उधर लग गई सर। किथे रहंदा सी? दुल्लम स्टॉप थे। दुल्लम स्टॉप काना नहीं, दुल्लम स्टॉप ये नश्तर। अच्छा, नश्तर, ठीक है, उथे करदा सी पहले जी। ते किन्ने पैन पराओ तुसी? 8 पैन भाई। 8 पैन भाई, किन्नवे नंबर ते हैं? मैं छठे नंबर ते हैं। ठीक है, कितने साल उम्र है तेरी? 25 साल। 25 साल, शादी हुई? जी नहीं हुई। ठीक है, उस तो बाद बर्गरां दी दुकान ते काम करना शुरू करता? जी। शुरू तो पहले दर्जी है? जी। कितना पढ़े हैं? 8 जमाते पढ़े। 8 जमाते पढ़े, ठीक है। ते कैंज मुलाकात हुई अरसलान ना? उते सिलाई दा काम करदा सी, उते फिर आंदा सी मेको सिलाई लादे, उते फिर मेरी मुलाकात हुई, दोस्ती बनी। मैं दो चार किन्ने किन्ने किन्नी देर पहले दी गल है? तकरीबन एक साल तो, तकरीबन पिछले लॉकडाउन च? लॉकडाउन तो तकरीबन 3 के माह पहले मेरी दोस्ती बनी हुई सी। अच्छा, सिलाई वास्ते आया? जी। मतलब 1.5 के साल हो गया? हां, तो फिर सिलाई सिलाई लवांदा ना समय को आन के। अच्छा, फिर उन्हें सूट भी सिलाई करवाने मेरे को। ठीक है, ठीक है। तो फिर मेरी दोस्ती हुई, फिर उनको जाना, जाके बैठ के शीशे शो पीना, दोस्ती काफ़ी ज़्यादा हो गई। अच्छा, फिर उसने मुझसे पैसे मांगे। अच्छा, दोस्ती हो गई, मोहब्बत वाली दोस्ती हो गई? नहीं, बस वैसे जो आम दोस्ती होती है यारों दोस्तों में, यही दोस्ती हो गई। वो कहें जो ख्वाजा सरा सी की करता सी? वो अपना जिसम बेचता था लोगों को। अच्छा, ठीक है। लेकिन इसमें मुझे कोई नहीं था, क्योंकि मेरा ऐसा जेन नहीं था उसके साथ ऐसा तब। फिर मैंने उससे कहा कि मैंने कहा चलो यार, पंजाबी चु गल कर जरा। मैं कहा यार मैं शीशा नहीं पीना देखो आज तो का। अच्छा, मैंने कहा यार क्यों, वजह की यार? मैं कहा यार वैसे ही ये साल पहले क्या जब साल पुरानी गल स्टार्ट दी गल सुन रहे हैं मैं। हां, स्टार्ट दी। अच्छा, मैंने कहा नहीं यार तू आया कर यार, ना ऐसा करा कर यार, ठीक है। लोग जो कहते गए यार, लेकिन तेरा दूध लेना ऐसा है मेरे नाल? मैं चल ठीक है, जाना पै ना शीशा पी लेना, दोस्ती हुई काफ़ी ज़्यादा, दोस्ती होगी इस तरह ने की दोस्ती की दोस्ती होगी वैसे ही, यानी कि ये जो अब कोई भी दोस्त जाता है बैठ जाता है कि चल यार बैठ के वहाँ पे जाते हैं, ये चीज़ खा लेते हैं, ये खा लेते हैं, ऐसी दोस्ती थी। और कोई दोस्ती? वो कड़े कपड़े पाँदा सी कुड़ियाँ ने? जी कुड़ियों ने। तो तेन नाल फिरदा सी? नहीं, किते किते जाने, खान पीन तो कह रहे हैं ना पे? नहीं, खान पीन नहीं, फिर यानी कि बर्गर दुकान पे मैं कौन उठने बर्गर मंगा लेना। अच्छा, दो ने मंगा लेने, एक मैं खा लेने, एक उन्हें खा लेना। अच्छा, ठीक है। उते फिर बोतल बोतल मंगा लेनी मैं, उते बोतल बोतल पी लेनी, उते फिर दुकान पे बैठ के सिर्फ दुकान दी आती करी उन्हें कार तीकर सी, और उतना कभी मैं कितना सी गया। अच्छा, ठीक। रोज मिलता सी? रोज नहीं, यानी कि दो चार दिन बाद आता सी मेरे को, उठ के बह जाता सी जो कि फ्री होता सी। तू नहीं जाता सी? मैं यानी कि फिर हफ्ते बाद, दो हफ्ते बाद शीशा जो पीना हो जाना को, उस बार नहीं जाना को। अच्छा, शीशा कट्ठे पींदे सी? जी, शीशा पींदे सी। फिर बस वैसे ही उन्हें की गल्ला की करते सी आपस च? बस कुछ नहीं, उन्हें बहे ना इदा, उन्हें कहना, उन्हें दसने मैंने अपने घर के हालात यार, मेरे घर के मैंने इदा कर दे, इदा कर दे। मैं कहा यार मैं की कर सकता, तेरे काम ही उफर जाए, मैं की कर सकता इन्होंने बच्चों। ठीक है, उन्हें दुख दर्द अपना दस दस, अपना दुख दर्द दस दस। दोस्ती करीबी हो गई? ज्यादा ज्यादा दोस्ती हो गई है। मतलब जैसे गर्लफ्रेंड ਦੇ ਨਾਲ ਹੁੰਦੀ ਕੁੜੀ ਨਾਲ ਹੁੰਦੀ? ਨਹੀਂ ਨਹੀਂ, ਐਸੀ ਨਹੀਂ ਥੀ, ਬਸ ਵੈਸੇ ਹੀ ਦੋਸਤੋਂ ਵਾਲੀ ਦੋਸਤੀ ਥੀ, ਐਸੀ ਦੋਸਤੀ ਨਹੀਂ ਥੀ ਪਹਿਲੇ। ਅੱਛਾ, ਪਹਿਲੇ ਨਹੀਂ ਸੀ? ਪਹਿਲੇ ਨਹੀਂ ਸੀ। ਅੱਛਾ, ਠੀਕ ਹੈ। ਫਿਰ ਉਹਨੂੰ ਤੂੰ ਦੱਸਿਆ ਨਹੀਂ ਕਿ ਇਹ ਕੰਮ ਛੱਡ ਦੇ, ਗਲਤ ਕੰਮ ਹੈ, ਇਹ ਦੋਸਤਾਂ ਵਾਸਤੇ ਫਾਇਦਾ ਕਰਦੇ? ਨਹੀਂ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਨਮਾਜ਼ ਨੂੰ ਪੜਿਆ ਕਰ, ਅੱਲਾਹ ਤੋਬਾ ਕਰਿਆ ਕਰ, ਸ਼ਾਇਦ ਰੱਬ ਤੇਰੀ ਸੁਣ ਲਵੇ। ਫਿਰ ਯਾਨੀ ਕਿ ਨਮਾਜ਼ ਉਸ ਪੜਦਾ ਰਿਹਾ, ਰੋਜ਼ੇ ਵੀ ਰੱਖਦਾ ਰਿਹਾ, ਬਸ ਸੁਣਦਾ। ਫਿਰ ਇੱਥੋਂ ਨਮਾਜ਼ ਵੀ ਪੜ੍ਹਨੀ ਉਹਨੇ, ਰੋਜ਼ ਰੋਜ਼ ਰੱਖਣੇ ਮੇਰੇ ਕਹਿਣ ਤੇ, ਯਾਨੀ ਕਿ ਨਾ ਪਿਛਲੇ ਸਾਲ? ਪਿਛਲੇ ਸਾਲ। ਅੱਛਾ, ਮੈਨੂੰ ਕਹਿੰਦਾ ਰੋਜ਼ੇ ਰੱਖਣੇ ਆ, ਲੇਕਿਨ ਰੋਜ਼ੇ ਰੱਖਦਾ ਸੀ ਜਾਂ ਨਹੀਂ ਰੱਖਦਾ ਸੀ ਰੱਬ ਨੂੰ ਪਤਾ, ਮੈਨੂੰ ਨਹੀਂ ਪਤਾ। ਠੀਕ ਹੈ, ਫਿਰ ਮੈਂ ਲੋਕਡਾਊਨ ਸੀ, ਮੈਂ ਪਿੰਡ ਚਲਾ ਗਿਆ, ਰੋਜ਼ੇ ਆਏ, ਲੋਕਡਾਊਨ ਸੀ, ਮੈਂ ਪਿੰਡ ਚਲਾ ਗਿਆ, ਪਤਾ ਨਹੀਂ ਰੋਜ਼ੇ ਰੱਖੇ ਜਾਂ ਨਹੀਂ ਰੱਖੇ, ਮੈਨੂੰ ਇਸ ਗੱਲ ਨਹੀਂ ਪੈਂਦਾ। ਮੈਂ ਲੋਕਡਾਊਨ 'ਚ ਜਾਣ ਤੋਂ ਪਹਿਲਾਂ ਉਹਨੂੰ ਪੈਸੇ ਦੇ ਕੇ ਕਿਹਾ ਸਾਂ? ਤੇਰਾ ਕਿੱਥੇ ਪਿੰਡ? ਮੇਰਾ ਫੈਸਲਾਬਾਦ। ਅੱਛਾ ਜੀ ਸਰ, ਕਿ ਪੈਸੇ ਦੇ ਗਿਆ? ਜੀ, 7,500 ਰੁਪਏ ਨੇ ਮੇਰੇ ਕੋਲ ਮੰਗਿਆ। ਮੈਂ ਕਿਹਾ ਯਾਰ ਆਪਣੀ ਵਿਗੜ ਜਾਣੀ ਆ, ਤੂੰ ਮੇਰਾ ਹਿਆ ਕਰਦਾ, ਮੈਂ ਤੇਰਾ ਹਿਆ ਕਰਦਾ, ਬਹੁਤ ਜ਼ਿਆਦਾ ਕਰਦਾ। ਠੀਕ ਹੈ, ਕਦੀ ਤੂੰ ਮੈਨੂੰ ਖਵਾ ਦਿੰਦਾ, ਕਦੀ ਮੈਂ ਤੈਨੂੰ ਖਵਾ ਦਿੰਦਾ, ਜੇ ਤੂੰ ਬਰਗਰ ਮੰਗਵਾਉਂਦਾ ਮੈਂ ਤੈਨੂੰ ਬੋਤਲ ਪਿਲਾ ਦਿੰਦਾ। ਠੀਕ ਆ,
ਇਹ ਕੰਮ ਸਹੀ ਹੈ ਯਾਰ ਪੈਸੇ ਨਾ ਮੰਗ ਮੇਰੇ ਕੋਲ ਤੂੰ ਹੁਣ ਕਿ ਨਹੀਂ ਹੈ ਮੈਨੂੰ ਯਾਰ ਪੈਸੇ ਦੇ ਦੇ ਲੋਕਡਾਊਨ ਆ ਅਤੇ ਮੈਨੂੰ ਚਾਹੀਦੇ ਆ ਪੈਸੇ ਭਾਅ ਚੋਂ ਪਰਦੇਸੀ ਪੂਸੀ ਪਿੰਡ ਚਲ ਗਏ ਆ ਅਤੇ ਮੇਰੇ ਕੋਲ ਖਰਚਾ ਨਹੀਂ ਹੋਣਾ ਅਤੇ ਮੈਂ ਕਿਰਾਇਆ ਵੀ ਦੇਣਾ ਅਤੇ ਆਪਣਾ ਖਰਚਾ ਵੀ ਕਰਨਾ ਉਹ ਕਿਹੜੇ ਪਿੰਡ ਉਹ ਵੀ ਪਿੰਡ ਜਾਣਾ ਸੀ ਉਹਨੇ ਨਹੀਂ ਉਹਨੇ ਪਿੰਡ ਸੀ ਜਾਂਦਾ ਇੱਥੇ ਰਹਿੰਦਾ ਹੁੰਦਾ ਸੀ ਇੱਥੇ ਹੀ ਰਹਿੰਦਾ ਸੀ ਜੀ ਕਿੰਨੇ ਕਿਰਾਏ 'ਤੇ ਰਹਿੰਦਾ ਸੀ ਕਿਰਾਇਆ ਨਹੀਂ ਸੀ ਮੈਂ ਕਦੇ ਪੁੱਛਿਆ ਉਹਨੂੰ ਲੇਕਿਨ ਉਸ ਮੈਨੂੰ ਇੰਨੀ ਗੱਲ ਗਈ ਸੀ ਉਹਨੇ ਕਿਹਾ ਸੀ ਯਾਰ ਮੈਂ ਕਿਰਾਇਆ ਕਿਰਾਇਆ ਦੇਣਾ ਹੁੰਦਾ ਵਾ ਮੈਂ ਕਿਹਾ ਚੱਲ ਠੀਕ ਆ ਮੈਂ ਕਦੇ ਇੱਕ ਕਮਰਾ ਸੀ ਹਾਂਜੀ ਇੱਕ ਕਮਰਾ ਸੀ ਉਹਦੇ ਕੋਲ ਠੀਕ ਹੈ ਫਿਰ ਉਹਨੇ ਮੇਰੇ ਕੋਲ ਪੈਸੇ ਲੈ ਲਏ ਮੈਂ ਲੋਕਡਾਊਨ ਸੀ ਮੈਂ ਪਿੰਡ ਚਲਾ ਗਿਆ ਦੁੱਖ ਦੁੱਖ ਸੁਣਾ ਕੇ ਮੇਰੇ ਕੋਲ ਯਾਨੀ ਕਿ ਨਾਮ ਮੁਤਮਿਨ ਕਰਕੇ ਮੇਰੇ ਕੋਲ ਪੈਸੇ ਲੈ ਲਏ ਲੋਕਡਾਊਨ ਸੀ ਮੈਂ ਪਿੰਡ ਚਲਾ ਗਿਆ ਦੋ ਮਾਹ ਮੈਂ ਗਾਉਂਗਾ ਈਦ ਕੇ ਬਾਅਦ ਫਿਰ ਮੈਂ ਗਾਉਂ ਸੇ ਆਇਆ ਵਾਪਸ ਛੋਟੀ ਈਦ ਕੇ ਬਾਅਦ ਪਿਛਲੀ ਜੀ ਠੀਕ ਹੈ ਫਿਰ ਵਾਪਸ ਆਇਆ ਤਕਰੀਬਨ ਦੋ ਮਾਹ ਮੈਂ ਉਸੇ ਪੈਸੇ ਪੁੱਛੇ ਮੈਨੂੰ ਕਿਹਾ ਪੈਸੇ ਦੇ ਦਿਓ ਮੁਝੇ ਅਬ ਚਾਹੀਏ ਅੱਛਾ ਯਾਰ ਚਲੋ ਮੈਂ ਕੁਛ ਕਰਤੀ ਹੂੰ ਮੈਂ ਕਿਹਾ ਠੀਕ ਹੈ ਫਿਰ ਕੋਈ ਦੋ ਮਾਹ ਤਿੰਨ ਮਾਹ ਬਾਅਦ ਪੁੱਛੀ ਨਹੀਂ ਯਾਰ ਪੈਸੇ ਕਰਤਾ ਹੂੰ ਬਸ ਐਸੇ ਹੀ ਕਹਿਤਾ ਰਹਾ ਫਿਰ ਮੈਂ ਉਸੇ ਕਿਹਾ ਮੈਂ ਕਿਹਾ ਮੁਝੇ ਤਲਕ ਲਾਮੀ ਮੈਂ ਉਸੇ ਕਿਹਾ ਮੈਂ ਕਿਹਾ ਪੈਸੇ ਦੇਣੇ ਮੁਝੇ ਤੁਮਨੇ ਉਸਨੇ ਕਿਹਾ ਪੈਸੇ ਨਹੀਂ ਹੈ ਠੀਕ ਹੈ ਪਹਿਲੇ ਮੁਝੇ ਉਹ ਕਹਿਤਾ ਰਹਾ ਮੇਰੇ ਪੈਸੇ ਵੀ ਨਹੀਂ ਹੈ ਦੇ ਦੂੰਗਾ ਜਦ ਪੈਸੇ ਲੈਣੇ ਸੀ ਪਹਿਲੇ ਉਸਨੇ ਕਿਹਾ ਤਾ ਕਿ ਯਾਰ ਸਿਰਫ 8 ਦਿਨ ਪਹਿਲੇ ਮੁਝੇ ਬਤਾਨਾ ਤੁਮਨੇ ਪੈਸੇ ਮੈਂ ਕਿਹਾ ਠੀਕ ਹੈ ਯਾਰ ਤੂੰ ਮੈਂ ਤੁਹਾਨੂੰ 8 ਦਿਨ ਪਹਿਲਾਂ ਦੱਸ ਦਾਂਗਾ ਮੈਂ ਉਹਨੂੰ ਯਾਨੀ ਕਿ ਨਾ ਅਗਾਹ ਕਰਦਾ ਰਿਹਾ ਮੈਨੂੰ ਪੈਸੇ ਦੇ ਦੇ ਨਹੀਂ ਦਿੰਦਾ ਰਿਹਾ ਪੈਸੇ ਮੈਨੂੰ ਮੈਂ ਕਿਹਾ ਚਲੋ ਯਾਰ ਕੋਈ ਗੱਲ ਨਹੀਂ ਦੇ ਦੇਗਾ ਜੇ ਲੜਿਆਂ ਦੇ ਲੋਕਾਂ ਨੇ ਕਹਿੰਦਾ ਯਾਰ ਵੇਲਾ ਪਹਿਲੋਂ ਇਹਨੂੰ ਜਾ ਕੇ ਬਹਿੰਦਾ ਸੀਗਾ ਉੱਥੇ ਠੀਕ ਹੈ ਹੁਣ ਲੜਦਾ ਫਿਰਦਾ ਮੈਂ ਇਹ ਗੱਲ ਸੋਚ ਕੇ ਨਹੀਂ ਲੜਿਆ ਠੀਕ ਹੈ ਮੈਂ ਵਾਪਸ ਆਉਂਦਾ ਰਿਹਾ ਠੀਕ ਹੈ ਉਸ ਦਿਨ ਰਾਤ ਫਿਰ ਮੈਨੂੰ ਫੋਨ ਕੀਤਾ ਮੈਂ ਕਿਹਾ ਯਾਰ ਪੈਸੇ ਦੇ ਦੀ ਮੈਨੂੰ ਸੁਬਹ ਨੂੰ ਚਾਹੀਦੇ ਆ ਹਾਂ ਠੀਕ ਹੈ ਯਾਰ ਲੈ ਲਈ ਨਹੀਂ ਇਹ ਤੇ ਗੱਲ ਮਤਲਬ ਈਦ ਤੋਂ ਬਾਅਦ 1 ਸਾਲ ਗੁਜ਼ਰ ਗਿਆ 1 ਸਾਲ ਹੁਣ ਫੇਰ ਈਦ ਆਣ ਲੱਗੀ ਜੀ ਕੀ ਹੁੰਦਾ ਰਿਹਾ ਉਸ ਸਾਲ ਪੂਰੇ ਦੇ ਵਿੱਚ ਮਿਲਦਾ ਰਿਹਾ ਤੂੰ ਫੇਰ ਆ ਦਿਨ ਜੀ ਸਰ ਜਦ ਮੈਂ ਗਾਉ ਪਿੰਡੋਂ ਵਾਪਸੀ ਆਇਆ ਸਨ ਜਦੋਂ ਮੈਂ ਤਕਰੀਬਨ 3 ਕੁ ਮਾਹ ਬਾਅਦ ਫਿਰ ਮੈਨੂੰ ਮਿਲਿਆ ਸਾਂ ਮਿਲਿਆ ਘਰ ਗਿਆ ਜੀ ਸ਼ੀਸ਼ਾ ਪੀਤਾ ਨਹੀਂ ਸ਼ੀਸ਼ਾ ਨਹੀਂ ਪੀਤਾ ਉਧਰ ਮੈਂ ਫਿਰ ਹੁਣ ਮੈਂ ਪੈਸੇ ਇੱਥੇ 500 ਰੁਪਏ ਕਹਿੰਦਾ ਰਹਿਣ ਦੇ ਯਾਰ ਮੈਂ ਕਿਹਾ ਦੇਖ ਯਾਰ ਤੂੰ ਮੇਰੇ ਦੁਕਾਨ ਤੇ ਆਉਣਾ ਤੂੰ ਮੈਨੂੰ ਸਿਲਾਈ ਲਵਾਉਣਾ ਮੇਰੇ ਕੋਲ ਸੂਟ ਚਲਾਉਣਾ ਪੈਸੇ ਦੇਖੀ ਉਹਨਾਂ ਆਪਣੇ ਪੈਸੇ ਰੱਖ ਹੁਣ ਮੈਂ ਪੈਸੇ ਦੇ ਬਦਲ ਸੀ ਦੇ ਕੇ ਮੈਂ ਵਾਪਸ ਆ ਗਿਆ ਠੀਕ ਹੈ ਪੈਸੇ ਦੇ ਕੇ ਮੈਂ ਵਾਪਸ ਆ ਗਿਆ ਮੈਨੂੰ ਉਹਨੇ ਕਿਹਾ ਯਾਰ ਨਹੀਂ ਮੈਨੂੰ ਫੋਨ ਕੀਤਾ ਯਾਰ ਤੂੰ ਗਲਤ ਕੀਤਾ ਪੈਸੇ ਦੇ ਗਏ ਮੈਨੂੰ ਮੈਂ ਕਿਹਾ ਯਾਰ ਨਹੀਂ ਮੈਂ ਨਹੀਂ ਚੰਗਾ ਸਮਝਦਾ ਉਹਨੇ ਕਿਹਾ ਠੀਕ ਹੈ ਜੀ ਫੋਨ ਕੱਟ ਹੋ ਗਿਆ ਫਿਰ ਉਸ ਤੋਂ ਬਾਅਦ ਜੋ ਤਕਰੀਬਨ 2 ਮਾਹ ਬਾਅਦ ਜਾਂ ਮਾਹ ਬਾਅਦ ਮੈਂ ਫਿਰ ਉਸੇ ਮਿਲਾ ਫਿਰ ਉਸੇ ਪੈਸੇ ਦੇ ਗਏ ਮੈਨੇ ਫਿਰ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਮੈਂ ਨਹੀਂ ਤੋਂ ਅਗਲਾ ਕਰਨਾ ਇਹ ਯਾਨੀ ਕਿ ਵਕੂਆ ਹੋਣ ਤੋਂ 2 ਮਾਹ ਪਹਿਲਾਂ ਉਹਨਾਂ ਜਿਹੜਾ ਕੀਤਾ ਉਹਨੂੰ ਦੱਸਤਾ ਫਿਰ ਮੈਂ ਕਿਹਾ ਇਹ ਤੋਂ ਬਾਅਦ ਮੈਂ ਤਾਂ ਨਾ ਕਰਨਾ ਯਾਰ ਗਲਤ ਕੰਮ ਆ ਯਾਰ ਬਹੁਤ ਵੱਡਾ ਗੁਨਾਹ ਵਾ ਮੈਂ ਨਹੀਂ ਕਰਨਾ ਮੈਂ ਕਿਹਾ ਠੀਕ ਹੈ ਯਾਰ ਮੈਂ ਤੈਨੂੰ ਪੈਸੇ ਨੂੰ ਵਾਪਸ ਕਰ ਦੀ ਹਾਂ ਤੇਰਾ ਮੇਰਾ ਵਾਅਦਾ ਮੈਂ ਤੈਨੂੰ ਹੁਣ ਤਕਰੀਬਨ 15 ਦਿਨਾਂ ਦੇ ਵਿੱਚ ਤੈਨੂੰ ਪੈਸੇ ਦੇ ਦੂੰਗਾ ਉਹ ਨਹੀਂ ਕਹਿੰਦਾ ਸੀ ਤੈਨੂੰ ਕਿ ਤੂੰ ਮੇਰੇ ਨਾਲ ਹੀ ਰਹਿ ਮੇਰੇ ਨਾਲ ਮਤਲਬ ਕਰ ਕੁਛ ਨਹੀਂ ਨਹੀਂ ਅੱਛਾ ਠੀਕ ਹੈ ਐਸੀ ਉਹਨੇ ਕਦੀ ਗੱਲ ਨਹੀਂ ਸੀ ਮੈਂ ਨਾ ਕੀਤੀ ਨਾ ਮੈਂ ਹੀ ਉਹਨਾਂ ਕੀਤੀ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਦੇਖ ਮੈਨੂੰ ਹੁਣ ਪੈਸੇ ਦੇ ਦੇ ਉਹਨੇ ਕਿਹਾ ਠੀਕ ਹੈ ਲੈ ਲਈ ਪੈਸੇ 15 ਦਿਨ ਵਿੱਚ ਤਾਂ ਪੈਸੇ ਮਿਲ ਜਾਣਗੇ ਮੈਂ ਕਿਹਾ ਠੀਕ ਹੈ 15 ਪਿਆ ਮੈਂ ਮਹੀਨੇ ਬਾਅਦ ਪੁੱਛੀ ਮੈਂ ਕਿਹਾ ਪੈਸੇ ਦੇ ਦੇ ਮੈਂ ਕਿਹਾ ਪੈਸੇ ਦੇ ਦੇ ਮੈਨੂੰ ਉਹਨੇ ਕਿਹਾ ਪੈਸੇ ਲੈਣੀ ਮੇਰੇ ਕੋਲ ਹੋਏ ਮੈਂ ਕਿਹਾ ਯਾਰ ਗੱਲ ਗਲਤ ਆ ਉਹਨੇ ਕਿਹਾ ਯਾਰ ਗੱਲ ਗਲਤ ਹੈ ਵਾ ਜਾਂ ਨਹੀਂ ਹੈ ਮੇਰੇ ਕੋਲ ਪੈਸੇ ਨਹੀਂ ਹੈ ਉਸ ਦਿਨ ਮੇਰੀ ਨਾਲ ਬਦਤਮੀਜ਼ੀ ਹੋਈ ਤਲਕ ਕਲਾਮੀ ਜ਼ਿਆਦਾ ਹੋਈ ਉਹ ਕੀ ਹੋਈ ਯਾਨੀ ਕਿ ਗੱਲ ਗਲੋਚੀ ਹੋਈ ਉਹ ਕੀ ਕਹਿੰਦੇ ਸ਼ੁਰੂ ਕਹਿੰਦੇ ਹੋਈ ਉਹ ਦੱਸ ਪੈਸਿਆਂ ਦਾ ਹੀ ਕਿਹਾ ਹੋਏਗਾ ਨਾ ਠੀਕ ਹੈ ਮੈਂ ਕਿਹਾ ਮੈਨੂੰ ਪੈਸੇ ਦੇ ਦੇ ਹੁਣ ਅੱਗੋ ਕੀ ਕਹਿੰਦੇ ਉਹਨੇ ਕਿਹਾ ਯਾਰ ਹਲੇ ਪੈਸੇ ਨਹੀਂ ਹੈ ਮੈਂ ਕਿਹਾ ਯਾਰ ਦੇਖ ਲਾ ਤੂੰ ਮੈਨੂੰ ਕਿਹਾ 15 ਦਿਨ ਵਿੱਚ ਜਦੋਂ ਪੈਸੇ ਮਿਲ ਜਾਣਗੇ ਤੂੰ ਮਹੀਨੇ ਬਾਅਦ ਪੈਸੇ ਪੁੱਛਣ ਡਿਆ ਮੈਂ ਉਹਨੇ ਕਿਹਾ ਯਾਰ ਜੇ ਮੈਂ ਮੇਰਾ ਸਿਰ ਪਾੜ ਦੇ ਮੇਰੇ ਕੋਲ ਨਹੀਂ ਹੈ ਪੈਸੇ ਮੈਂ ਕਿਹਾ ਯਾਰ ਗਲਤ ਗੱਲ ਆ ਯਾਰ ਤੂੰ ਹੁਣ ਮੇਰੇ ਨਾਲ ਜ਼ਿਆਦਤੀ ਕਰਨ ਮੈਂ ਉਹਦੇ ਨਾਲ ਫਿਰ ਇੱਦਾਂ ਗੱਲਾਂ ਕਰਦੇ ਰਹੇ ਗਲਤ ਗੱਲਾਂ ਕਰਦੇ ਰਹੇ ਮੈਂ ਕਿਹਾ ਠੀਕ ਹੈ ਯਾਰ ਬਦਤਮੀਜ਼ੀ ਹੁੰਦੀ ਰਹੀ ਗੱਲਾਂ ਵੀ ਕਰਦੇ ਰਹੇ ਮੈਂ ਵੀ ਗੱਲਾਂ ਕਰਦਾ ਰਿਹਾ ਮੈਨੂੰ ਗੁੱਸਾ ਜ਼ਿਆਦਾ ਆਇਆ ਮੈਂ ਫਿਰ ਨਾ ਆਪਣੇ ਸਿਰ ਮਾਰਿਆ ਮੱਥੇ ਨੂੰ ਮਾਰਿਆ ਅਤੇ ਮੈਂ ਵਾਪਸੀ ਆ ਗਿਆ ਮੈਂ ਨਹੀਂ ਕੋਈ ਗੱਲ ਵੀ ਕੀਤੀ ਆਮਨੇ ਸਾਹਮਣੇ ਲੜ ਰਹੇ ਸੀ ਤੁਸੀਂ ਜੀ ਆਮਨੇ ਸਾਹਮਣੇ ਮੂੰਹ ਮਾਰੀ ਹੋ ਰਹੀ ਸੀ ਮੂੰਹ ਮਾਰੀ ਹੋ ਰਹੀ ਸੀ ਸਿਰਫ ਠੀਕ ਹੈ ਫਿਰ ਵਾਪਸ ਆ ਗਿਆ ਵਾਪਸ ਆ ਗਿਆ ਫਿਰ ਤਕਰੀਬਨ ਮੈਂ ਕਾਨੇ ਗਿਆ ਛੁੱਟੀ ਕੀਤੀ ਕੰਮ ਤੋਂ ਇੱਕ ਮਾਹ ਬਾਅਦ ਮੈਂ ਉਹਨੂੰ ਕਿਹਾ ਮੈਂ ਤੁਹਾਨੂੰ ਪੈਸੇ ਦੇਣੇ ਔਰ ਮੈਨੂੰ ਤਕਰੀਬਨ ਫੋਨ ਕੀਤਾ ਕਹਿੰਦੇ ਕਿਹਾ ਠੀਕ ਹੈ ਲੈ ਲਈ ਪੈਸੇ ਅਤੇ ਕਿੱਥੇ ਮੈਂ ਕਿਹਾ ਮੈਂ ਕਾਨੇ ਚੱਲ ਆਉਣ ਲੱਗਾ ਪੈ ਬਰਗਰ ਲਈ ਮੇਰੇ ਵਾਸਤੇ ਅਤੇ ਪੈਸੇ ਲੈ ਲਈ ਮੈਂ ਕਿਹਾ ਪੱਕਾ ਵਾਅਦਾ ਨਾ ਉਹਨੇ ਕਿਹਾ ਵਾਅਦਾ ਮੈਂ ਕਿਹਾ ਇਹ ਕਦੋਂ ਦੀ ਗੱਲ ਹੈ ਹੁਣ ਦੀ ਮੈਂ ਹੁਣ ਦੀ ਅੱਛਾ ਕਿੰਨੀ ਦਿਨ ਹੋ ਗਏ ਇਹ ਤਕਰੀਬਨ 8 ਤਰੀਕ ਦਾ ਵਾਕਿਆ ਹੋ 8 ਅਪ੍ਰੈਲ ਜੀ ਅੱਛਾ ਮੈਂ ਕਿਹਾ ਠੀਕ ਹੈ ਯਾਰ ਲੈ ਲਈ ਮੈਨੂੰ ਕਹਿੰਦਾ ਲੈ ਲਈ ਪੈਸੇ ਮੈਂ ਕਿਹਾ ਠੀਕ ਹੈ ਯਾਰ ਮੈਂ ਬਰਗਰ ਲਿਆ ਮੈਂ ਲੈ ਕੇ ਆਇਆ ਮੈਂ ਬਰਗਰ ਖਵਾਇਆ ਉਹਨੇ ਬਰਗਰ ਖਾਲਾ ਛਾਤੇ ਖਲੋਤੇ ਯਾਨੀ ਕਿਸੇ ਨੂੰ ਕਿਹਾ ਬਹਿ ਮੈਂ ਕਿਹਾ ਯਾਰ ਬਹਿਣਾ ਨਹੀਂ ਹੈ ਮੈਂ ਅਤੇ ਮੈਂ ਬਹਿਣਾ ਨਹੀਂ ਹੈ ਮੈਂ ਜਾਣਾ ਮੈਨੂੰ ਜਲਦੀ ਨੀਂਦ ਬਹੁਤ ਆ ਰਹੀ ਮੈਂ ਜਾ ਕੇ ਨਾ ਦਵਾਈ ਲੈ ਕੇ ਆਇਆ ਅਤੇ ਮੈਂ ਜਾ ਕੇ ਸੋਣਾ ਵਾ ਉਹਨੇ ਕਿਹਾ ਚੱਲ ਠੀਕ ਹੈ ਦੇਣਾ ਪੈਸੇ
पहले तो उन्हें बड़े प्यार गल की, बाद फिर जो मैं ज्यादा का ना लिया मैं तो बहुत ज्यादा ज्यादा कर लिया, फिर वो गाला कटा लग पाया। मैं यार मैं सुबह पैसे चाहिए मैं कार कराने से, अबू तो भी ठीक नहीं है। मैंने कहा मैंने बहाना लाया अबू तो भी ठीक नहीं है, क्योंकि मैं कहा यार पैसे निकल जाए लड़ाई ना पवे, इस बहाने पैसे दे दे, लेकिन उन्हें नहीं दिते। वो फिर अगर बदतमीजी की, उन्हें कहा तेरा प्यो भी मर जाए, सारे मर जाए, मैनू भी लगे इस गल। मैं कहा यार ये तो यारी ना हुई, फिर दो मुसीबत में तुम पैसे दते, जो मैं मुसीबत में पैसे दे रहा। तो उन्हें कहा जी नहीं मेरे को नहीं है। मैं कहा यार मैं तो अपने मंगन दिया। उन्हें कहा यार तू भावें अपने मंगता, भाई मेरे को पैसे नहीं है। ठीक है।